ਦਾਰ ਆਇਆ ਬੁੱਤ ਕਰ ਸਾਹਮਣੇ ਅੱਖਾਂ ਕਰਨ ਦੀਦਾਰ ਆਇਆ ਹੈਲੋ ਭਾਈ ਸੋਡਾ ਲਿਓ ਕਿਧਰ ਗਏ ਸੋਡਾ ਲਿਓ ਬਾਬਾ ਸਦੀਕ ਜਾ ਰਿਹਾ ਸਫਤਰ ਜਾ ਰਿਹਾ ਫਤਿਹ ਜੰਗ ਵਾਲਾ ਜਦਾਂ ਦੋਨਿਆਂ ਇੱਥੇ ਜਾ ਰਹੇ ਜੀ ਲਾਡਾ ਨੇ ਸਾਹਮਣੇ ਜਾ ਦਾਂਦ ਆ ਗਿਆ ਦਾਂਦ ਨੇ ਮਾਲਕ ਨੇ ਨਾ ਲਾਲਾ ਸ਼ੇਰੀ ਆ ਗਿਆ ਖੜਕਾ ਲਾ ਨਵੇਂ ਦਾਂਦ ਨੇ ਮੁਬਾਰਕਾ ਕਹਿ ਰਵੇ ਲਾਲਾ ਮਹਾਦ ਖਾਨ ਆ ਗਿਆ ਫੇਟ ਫਤਿਹ ਖਾਨ ਵਾਲਾ ਨਾਇਕ ਸਾਜਦ ਆ ਗਿਆ ਸਾਬਰ ਸ਼ਾਹ ਜਾਦ ਖਾਨ ਫੌਜੀ ਇਫਤਖਾਰ ਰੰਗਦੇਵ ਲਮਰਦਾਰ ਯੂਨੇ ਜਾ ਰਿਹਾ ਹੋਟਲ ਵਾਲਾ ਲਾਲਾ ਮਨੋਵਰ ਜਾ ਰਿਹਾ ਬਜਾਲਾ ਵਾਲਾ ਸ਼ੇਰੀ ਸਵਾਰ ਜਾ ਰਿਹਾ ਖੜਕਾ ਲਾ ਲਾਲਾ ਰਿਆਸਮ ਜਾ ਰਿਹਾ ਕੋਟ ਫਤਿਹ ਖਾਨ ਇਫਤਖਾਰ ਅਹਿਮਦ ਜਾ ਰਿਹਾ ਹਲਿਆ ਜਾ ਰਿਹਾ ਕੋਟ ਫਤਿਹ ਖਾਨ ਵਾਲਾ ਲਾਲਾ ਮਵਾਦ ਸਾਹਿਬ ਆਖਣਾ ਇੱਟਾਂ ਵਿਕਣ ਬਦਾਰ ਆਇਆ ਬੁੱਤ ਕਰ ਸਾਹਮਣੇ ਅੱਖਾਂ ਕਰਨ ਦੀਦਾਰ ਆਇਆ ਲਾਲਾ ਮਵਾਦ ਸਾਹਿਬ ਲਾਲਾ ਸ਼ੇਰੀ ਸਾਹਿਬ ਤੁਹਾਡੀ ਇਸ ਮੈਦਾਨ ਵਿੱਚ ਆਮਾਂ ਦੀ ਖਾਰ ਵੇਖੀ ਆਇਆ ਤਾ ਫਿਰ ਆਖਣਾ ਉੜਦਾ ਜਾਦਾ ਸੁੱਤੀ ਵੇ ਜਾ ਨਥਿਆ ਨਾਲ ਲਾਲਾ ਗਫਾਰ ਆ ਗਿਆ ਥਟਿਨ ਰਮਨ ਸ਼ਾਹ ਲਾਲ ਫੈਦਾਨ ਆ ਗਿਆ ਥਟਿਨ ਰਮਨ ਸ਼ਾਹ ਲਾਲ ਖੈਰ ਵਜੀ ਆਇਆ ਤਾਂ ਫਨਾਬਾਦ ਠੇਕਦਾਰ ਜਾ ਰਿਹਾ ਜਹਾਂਗੀਰ ਠੇਕਦਾਰ ਜਾ ਰਿਹਾ ਦੋ ਕਨਾਤ ਵਾਲਾ ਜਦਾਂ ਦੋਨਿਆਂ ਤੇ ਜਾ ਰਿਹਾ ਜੀ ਮੈਂ ਕਮਰਾਨ ਜਾ ਰਿਹਾ ਮੌਲੀ ਸਫਤਰ ਜਾ ਰਿਹਾ ਜਦਾਨ ਲੋਡਾ ਸਾਹਮਣੇ ਜਾ ਰਿਹਾ ਮੈਂ ਕਮਰਾਨ ਸਾਹਿਬ ਪੂਰੇ ਗਰੁੱਪ ਨਿਖਾਰ ਹੋਵੇ ਜੀ ਆਇਆ ਤਾਂ ਧੰਨਵਾਦ ਲੋਡਾ ਨੇ ਸਾਹਮਣੇ ਜਾ ਦਾਂਦ ਆ ਗਿਆ ਦਾਂਦ ਨੇ ਮਾਲਕ ਦਾ ਨਾਂ ਲਾਲਾ ਗੁਲਾਮ ਅਲੀ ਮਾਰ ਹੋਮ ਗ੍ਰਾਂ ਦਾ ਨਾਂ ਨਥੇ ਮਲਕਾ ਮਾਲਕ ਸੋ ਲਖੀਨ ਜਾ ਰਿਹਾ ਨਥੇ ਮਲਕਾ ਲਾ ਸ਼ਾਹਦੇਵ ਸਵਾਰ ਆ ਗਿਆ ਨਥੇ ਮਲਕਾ ਲਾ ਜਾ ਗਿਆ ਨਵਾਬ ਮਲਕ ਮੁਹੰਮਦ ਅਲੀ ਖਾਨ ਰਿਸ਼ਾ ਦਮਾ ਕੋਟ ਫਤਿਹ ਖਾਨ ਮਲਕ ਮਦਰ ਖਾਨ ਗ੍ਰਾਇਨਾ ਨਾਇਕ ਕੋਟ ਫਤਿਹ ਖਾਨ ਹਾਜੀ ਅਸ਼ਰਫ ਲਮਰਦਾਰ ਆ ਗਿਆ ਕੋਟ ਫਤਿਹ ਖਾਨ ਅਲਾਜ ਜਮਸ਼ੈਦ ਖਾਨ ਆ ਗਿਆ ਕੋਟ ਫਤਿਹ ਖਾਨ ਅਲਾਜ ਮਲਕ ਮਦਰ ਮਲਕ ਅਰਸ਼ਾਦ ਹਾਜੀ ਅਸ਼ਰਫ ਲਮਰਦਾਰ ਗ੍ਰਾਇਨਾ ਨਾਇਕ ਕੋਟ ਫਤਿਹ ਖਾਨ ਖੈਰ ਅਵੇ ਲਾਲਾ ਦੀਪ ਸਾਹਿਬ ਨਾਇਕ ਬਸ਼ਾਰਤ ਸਾਹਿਬ ਖੈਰ ਅਵੇ ਸਰਦਾਰ ਸਭ ਸਾਹਿਬ ਖੈਰ ਅਵੇ ਜੀ ਆਇਆ ਤਾਂ ਧੰਨਵਾਦ ਲਾਲਾ ਫਿਕਰ ਖਾਨ ਆ ਗਿਆ ਲਾਣੀ ਵਾਲਾ ਲਾਲਾ ਸਦੀਕ ਆ ਗਿਆ ਫੇਰ ਬਾਣੇ ਵਾਲਾ ਆ ਗਿਆ ਚਰਫੀ ਮਨਾਂਗਾ ਹਾਜੀ ਅਸ਼ਰਫ ਲਮਰਦਾਰ ਜਾ ਰਿਹਾ ਕੋਟ ਫਤਿਹ ਖਾਨ ਅੱਲਾ ਜਰਦਾਰ ਦੋਨਿਆਂ ਇੱਥੇ ਜਾ ਰਿਹਾ ਖਾਨ ਨੇ ਮਾਲਕ ਦਾ ਨਾਂ ਹਾਜੀ ਅਸ਼ਰਫ ਲਮਰਦਾਰ ਗ੍ਰਾਂ ਦਾ ਨਾਂ ਕੋਟ ਫਤਿਹ ਖਾਨ ਮਲਕ ਅਰਸ਼ਦ ਮਲਕ ਮਦਰ ਜਾ ਰਿਹਾ ਕੋਟ ਫਤਿਹ ਖਾਨ ਲਾਲਾ ਫਿਕਰ ਖਾਨ ਜਾ ਰਿਹਾ ਲਾਣੀ ਵਾਲਾ ਜਾਰੇ ਬਰਾਰ ਜਾ ਰਿਹਾ ਦੂਰੀਆਂ ਲਾ ਜਰਦਾਨ ਲੋਡ ਨੇ ਸਾਹਮਣੇ ਜਾ ਰਿਹਾ ਖੈਰ ਅਵੇ ਦਾਂਦ ਨੇ ਮਾਲਕ ਦਾ ਨਾਂ ਹੈ ਮੈਂ ਜਰੇ ਬਰਾਰ ਜਾ ਰਿਹਾ ਦੂਰੀਆਂ ਲਾ ਦੂਰੀਆਂ ਲਾ ਗਲਬ ਜਾ ਰਿਹਾ ਖੈਰ ਅਵੇ ਜੀ ਆਇਆ ਤਾਂ ਖਾਰ ਗਹਿਰਾ ਨਾਂ ਲਾਣੀਆਂ ਲਾ
अगले लाला मवाद साहब फिर देखा लाला मवाद साहब माला करके जा रहा कोट फतेह खान लाल लाला ग्री जा रहा कोट फतेह खान लाल ਬੜੀ ਮਿਹਰਬਾਨੀ ਕਰਕੇ ਆਪਣੀ ਆਇਤ
क्या करो Aqui.